किसानों के मोर्चे में शामिल होने लई एक जत्था अज दिल्ली लई ट्रेन विच रवाना होया। फिलौर रेलवे स्टेशन ते ट्रेन राही एक जत्था फिलौर तो किसानों के मोर्चे में शामिल होने लई रवाना होया तो सारियां दे चेहरे ते कोई गम नहीं बल्कि एक आस दी उम्मीद दिखाई दे रही सी कि वह काले कानून वापस करवा के ही वापस आउणगे। इस मौके अगवाई कर रहे सरदार संतोख सिंह संधु ने दसिया कि यह पंजवां जत्था है तो इस ही तरह असी सहयोग देंदे रहांगे जब तक भाजपा सरकार अपने थोपे हुए कानून वापस नहीं लै लैंदी। थानू साडे विशेष प्रतिनिधि हरविंदर सिंह भुंगणी की यह रिपोर्ट किहो जी लगी अपने सुझाव पर कमेंट्स जरूर करो। वाहेगुरु जी का खालसा वाहेगुरु जी की फतेह। मैं जी बूटा सिंह शादीपुर अज जिहड़ा जथा चलिया दिल्ली नूं जिहड़ा अपना संयुक्त मोर्चे दे विच इह संतोख सिंह संधु गुरनाम सिंह तक्कड़ होणा दी अगवाई हेठ चलिया ते अज साडे जिहड़े वीर आ अवतार सिंह नाहल ते गुरपाल सिंह नाहल उन्हां ने इंग्लैंड दे विचों कुछ माया भेजी सी कि जिहड़ी उत्थे मोर्चे दे विच दवाइयां दी लोड़ आ आ जिहड़ी मैडिकल सहूलत आ इह भेजण लगे आ और इह साडा जथा लै के रवाना होण लगा दिल्ली नूं। सो असीं धन्नवाद करदे आ नाहल परिवार का जिन्हां ने इन्ना उद्यम किया और दवाइया भेजिया तो बाकी परमात्मा अगे अरदास करते हैं कि परमात्मा सारे चढ़ती कला रखे। ये जिन्ना क थानू एन आर आई वीर वालों अच्छ सहयोग मिले आ। हाँ जी, इस तो पहला थानू किन्ना क किसान मोर्चे को सहयोग मिलता रहा जी? देखो जी, समय समय सर जिन्ना भी यह जिहड़ा साडा नाहल परिवार आ इह समय समय सर जदों भी कोई लोड़ पैंदी आ कि दवाइया की होवे जां गर्म कपड़िया की होवे। पिछले साल इन्होंने सियाल दे विच जिहड़े अपने अंडरवेयर होंदे आ उह पजामे ते गर्म अंडरगार्मेंट्स उह भेजे सी। इह हुण तक जी किसान मोर्चा किन्नी प्राप्ति कर चुका? प्राप्ति जी असीं हर दिन अपने मंजिल वल नूं कदम कदम करके वधदे जा रहे हां और बहुत नेड़े हां असीं अपने मंजिल दे और अपने जिहड़ा साडी प्राप्ति असीं बहुत नेड़े पहुँच चुके हां और साडी जिहड़ी सूझबान टीम आ संयुक्त मोर्चे दी बहुत ही सूझबूझ दे नाल फैसले लैंदी आ। लेकिन ये दीप सिद्धू दा राती बयान बड़ा गलत आया कि वह कह रहे कि जिहड़े किसान होए आ शहीद नहीं है मन्ने जा रहे सी। देखो जी, उहदी अपनी सोच हो सकती आ पर जिहड़ा साडा संयुक्त मोर्चा जां जिहड़े साडे आम लोग आ साडे लई तां उह साडे शहीद आ। जिहड़ा भी कोई इंसान दो कदम भी तुरदा मोर्चे वालों उन्होंने कोई प्रॉब्लम आ जाती है तो वह साडा हीरो आ। तुसीं हुण दीप सिद्धू नूं इह हिस्सा मंनदे हो किसान मोर्चे का? देखो जी, असी ना नू हिस्सा मानते हैं ना ना हिस्सा मानते हैं क्योंकि वह साड़ी प्रॉब्लम नहीं। वह आजाद आ, वह की करना चाहता वह करी जाता। जिहड़ी साड़ी सोच आ असी संयुक्त मोर्चे दे नाल एक जिदा माला दे विच मणके परोए होंदे असी वह माला दे मणके बन चुके हैं और असी संयुक्त मोर्चे नू जिहड़ा हैगा आ अपना मानते हैं सब कुछ उन्हां नू मानते हैं अपनी आगू टीम उन्हां नू मानते हैं और उन्हां दे ਜਿਹੜਾ ਵੀ ਅਗਵਾਈ ਕਰਦੇ ਆ ਜਾਂ ਸਾਨੂੰ ਕੋਈ ਕਾਲ ਦਿੰਦੇ ਆ ਜਾਂ ਕੋਈ ਵੀ ਮਿਸ਼ਨ ਹੁੰਦਾ ਸੀ ਉਹ ਤੇ ਪੂਰਨ ਤੌਰ ਤੇ ਪਹੁੰਚਦੇ ਆ। 2022 ਦੀਆਂ ਚੋਣਾਂ ਨੇੜੇ ਆ ਰਹੀਆਂ ਆ, ਵੱਖ-ਵੱਖ ਪਾਰਟੀਆਂ ਵੱਲੋਂ ਪਿੰਡਾਂ ਦੇ ਵਿੱਚ ਰੈਲੀਆਂ ਦੇ ਤਿਆਰੀਆਂ ਕੀਤੀਆਂ ਜਾ ਰਹੀਆਂ ਔਰ ਤੁਹਾਡੇ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਸੀ ਕਿ ਇਹ ਰੈਲੀਆਂ ਨੂੰ ਬੰਦ ਕੀਤਾ ਜਾਵੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅਸੀਂ ਜੀ ਬਿਲਕੁਲ ਸੰਯੁਕਤ ਮੋਰਚੇ ਦੇ ਹੱਕ ਦੇ ਵਿੱਚ ਖੜੇ ਹਾਂ। ਜਦ ਤੱਕ ਇਹ ਵੋਟਾਂ ਡਿਕਲੇਅਰ ਨਹੀਂ ਹੁੰਦੀਆਂ ਉਨਾ ਚਿਰ ਅਸੀਂ ਕਿਸੇ ਵੀ ਪਾਰਟੀ ਨੂੰ ਜਾਂ ਕਿਸੇ ਨੂੰ ਕਿਸੇ ਵੀ ਸਿਆਸੀ ਆਗੂ ਨੂੰ ਪਿੰਡ ਦੇ ਵਿੱਚ ਨਹੀਂ ਬਣ ਦੇਵਾਂਗੇ ਨਾ। ਅੱਜ ਲਗਭਗ 33 ਕਿਸਾਨ ਜਿਨ੍ਹਾਂ ਦਾ 52 ਜਥਾ ਜਿਹੜਾ ਦੁਬਾਰਾ ਜਿਹੜਾ ਸੰਘੂ ਮੋਰਚੇ ਨੂੰ ਜਾ ਰਿਹਾ ਕਿਉਂਕਿ ਲਗਾਤਾਰ ਸਾਡਾ ਹਰ ਹਫ਼ਤੇ ਜਥਾ ਜਾਂਦਾ ਆ ਅਤੇ ਹਰ ਹਫ਼ਤੇ ਜਿਹੜਾ ਹੁਣ ਉਹ ਵਾਪਸ ਆ ਜਾਂਦਾ ਅਤੇ ਮਤਲਬ ਪਹਿਲੇ ਵਾਲੇ ਸਾਥੀ ਜਿਹੜੇ ਉੱਥੋਂ ਵਾਪਸ ਆਉਣੇ ਆ ਅਤੇ ਨਵੇਂ ਸਾਥੀ ਜਿਹੜੇ ਉਹ ਜਾ ਰਹੇ ਆ। ਇਸ ਕਰਕੇ ਸੰਯੁਕਤ ਮੋਰਚੇ ਨੇ ਫੈਸਲਾ ਕੀਤਾ ਸੀ ਵੀ ਵੱਧ ਤੋਂ ਵੱਧ ਜਿਹੜੀ ਗੈਦਰਿੰਗ ਆ ਉੱਥੇ ਸ਼ਮੂਲੀਅਤ ਕਰਵਾਈ ਜਾਵੇ। ਉਹਦੀ ਮਤਲਬ ਪ੍ਰਕਿਰਿਆ ਦੇ ਵਿੱਚ ਕਿਰਤੀ ਕਿਸਾਨ ਜੀ ਉਹਨਾਂ ਨੇ ਆਪਣੀ ਬਿੱਤ ਬਤਾਬਕ ਔਰ ਲਗਾਤਾਰ ਜਥੇ ਰੋਜ਼ ਭੇਜ ਰਹੀ ਆ। ਜਿਹੜਾ ਤੁਸੀਂ ਸਵਾਲ ਕੀਤਾ
ਵੀ ਅਕਾਲੀਆਂ ਦਾ ਵਿਰੋਧ ਹੋ ਰਿਹਾ, ਭਾਜਪਾ ਦਾ ਵਿਰੋਧ ਹੋ ਰਿਹਾ, ਕਾਂਗਰਸ ਦਾ ਵਿਰੋਧ ਨਹੀਂ ਹੋ ਰਿਹਾ। ਕਾਂਗਰਸ ਦਾ ਵਿਰੋਧ ਵੀ ਹੋ ਰਿਹਾ ਜਦੋਂ ਨਵਜੋਤ ਸਿੱਧੂ ਆਪਣੇ ਏਰੀਏ ਦੇ ਵਿੱਚ ਬੱਲੀ ਗੁਰਦੁਆਰੇ ਉਹਨੇ ਮੱਥਾ ਟੇਕਣ ਆਉਣਾ ਸੀ। ਸਾਨੂੰ ਮੱਥਾ ਟੇਕਣ ਦਾ ਕੋਈ ਇਤਰਾਜ਼ ਨਹੀਂ, ਗੁਰਦੁਆਰੇ ਕਿਤੇ ਵੀ ਕੋਈ ਜਾ ਸਕਦਾ। ਜਿਹੜੀ ਉਹਨੇ ਸਰਪੰਚ ਦੇ ਘਰ ਮੀਟਿੰਗ ਕਰਨੀ ਸੀ ਔਰ ਕਿਰਤੀ ਕਿਸਾਨ ਯੂਨੀਅਨ ਨੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਧ ਵਿਰੋਧ ਕਰਕੇ ਔਰ ਸਰਪੰਚ ਦੇ ਘਰੋਂ ਉਹਨੂੰ ਭਜਾਇਆ, ਜਿਹੜਾ ਉਹ ਖਾਣਾ ਵੀ ਛੱਡ ਕੇ ਵਿੱਚੇ ਹੀ ਭੱਜ ਗਿਆ। ਇਸ ਕਰਕੇ ਆ ਕੱਲ੍ਹ ਫਿਰ ਤੁਸੀਂ ਦੇਖਿਆ ਹੁਣ ਲੁਧਿਆਣੇ ਦੇ ਵਿੱਚ ਜਿਹੜਾ ਐਮ ਪੀ ਉੱਥੇ ਆ ਰਿਹਾ ਸੀ ਪਿੰਡ ਝੋਕਣਾ ਦੇ ਵਿੱਚ, ਤਾਂ ਉਹ ਸਾਡੇ ਸਾਥੀਆਂ ਨੂੰ ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਸੀ ਉਹਨਾਂ ਨੂੰ ਗ੍ਰਿਫਤਾਰ ਸਵੇਰੇ ਪੁਲਿਸ ਨੇ ਕਰ ਲਿਆ ਵੀ ਇਹਦਾ ਵਿਰੋਧ ਨਾ ਹੋਵੇ। ਪਰ ਫਿਰ ਵੀ ਲੋਕਾਂ ਨੇ ਵੱਡੀ ਪੱਧਰ ਸਰਕਾਰਾਂ ਤਾਂ ਇਹ ਵੀ ਇਲਜ਼ਾਮ ਲਾ ਰਹੀਆਂ ਕਿ ਇਹ ਲਾਲ ਝੰਡੇ ਵਾਲਿਆਂ ਦੇ ਅਧੀਨ ਸਭ ਕੁਝ ਹੋ ਰਿਹਾ। ਦੇਖੋ ਸਰਕਾਰਾਂ ਨੂੰ ਜੇ ਖਤਰਾ ਆ ਉਹ ਖਤਰਾ ਵੀ ਲਾਲ ਝੰਡੇ ਤੋਂ ਹੀ ਆ, ਹੋਰ ਇਹਨਾਂ ਨੂੰ ਕਿਸੇ ਕੋਲ ਖਤਰਾ ਵੀ ਹੈ ਨਹੀਂ, ਕਿਉਂਕਿ ਲਾਲ ਝੰਡੇ ਕੋਲ ਇਹਨਾਂ ਦਾ ਬਦਲ ਹੈਗਾ, ਹੋਰ ਕਿਸੇ ਕੋਲ ਬਦਲ ਵੀ ਹੈ ਨਹੀਂ। ਇਸ ਕਰਕੇ ਸਰਕਾਰਾਂ ਪਹਿਲੇ ਦਿਨ ਤੋਂ ਕਰ ਰਹੀਆਂ, ਸਰਕਾਰਾਂ ਵੀ ਕਰ ਰਹੀਆਂ, ਇਹਦੇ ਜਿਹੜੇ ਝੋਲੀ ਚੁੱਕੇ ਆ ਉਹ ਵੀ ਇਹ ਗੱਲ ਕਰ ਰਹੇ ਆ ਵੀ ਜਿਹੜਾ ਲਾਲ ਝੰਡਾ ਜਾਂ ਕਾਮਰੇਡ ਵਰਸਸ ਸਿੱਖ। ਦੇਖੋ ਸਿੱਖਾਂ ਦਾ ਵੀ ਉਹੀ ਮਿਸ਼ਨ ਆ, ਕਾਮਰੇਡਾਂ ਦਾ ਵੀ ਉਹੀ ਮਿਸ਼ਨ ਆ। ਸਿੱਖਾਂ ਦਾ ਵੀ ਇਹ ਮਿਸ਼ਨ ਹੈ ਵੀ ਬਰਾਬਰਤਾ ਲੈ ਕੇ ਆਉਣੀ ਆ, ਊਚ ਨੀਚ ਦੇ ਪਾੜੇ ਨੂੰ ਖਤਮ ਕਰਨਾ, ਗਰੀਬੀ ਅਮੀਰੀ ਖਤਮ ਕਰਨੀ ਆ, ਜਾਤਾਂ ਰਹਿਤ ਸਮਾਜ ਬਣਾਉਣਾ, ਕਿਉਂਕਿ ਸਾਡੇ ਗੁਰੂ ਸਾਹਿਬ ਦੀ ਗੁਰੂ ਨਾਨਕ ਦੇਵ ਜੀ ਦੀ ਪਹਿਲੀ ਪਾਤਸ਼ਾਹ ਦੀ ਇਹ ਮਤਲਬ ਜਿਹੜੀ ਪਿਰਤ ਆ, ਉਸ ਹੀ ਪਿਰਤ ਨੂੰ ਜਿਹੜਾ ਕਾਮਰੇਡ ਅੱਗੇ ਤੋਰ ਰਹੇ ਆ, ਉਹ ਵੀ ਕਹਿੰਦੇ ਜਾਤਾਂ ਰਹਿਤ ਸਮਾਜ ਹੋਣਾ ਚਾਹੀਦਾ। ਲੋਕਾਂ ਦੀ ਜਿਹੜੀ ਆ ਸਾਡੇ ਨੌਜਵਾਨਾਂ ਨੂੰ ਜਿਹੜੀ ਆ ਸਾਡੇ ਨੌਜਵਾਨਾਂ ਦੀ ਸੱਚ ਲੁੱਟ ਨਹੀਂ ਹੋਣੀ ਚਾਹੀਦੀ, ਸਾਡੇ ਨੌਜਵਾਨਾਂ ਨੂੰ ਬੇਰੁਜ਼ਗਾਰ ਨਹੀਂ ਹੋਣੇ ਚਾਹੀਦੇ। ਹਰ ਨੌਜਵਾਨ ਨੂੰ ਨੌਕਰੀ ਚਾਹੀਦੀ ਆ, ਨੌਕਰੀ ਵੱਟੇ ਉਹਦੀ ਬਰਾਬਰ ਤਨਖਾਹ ਚਾਹੀਦੀ ਆ। ਇਸ ਕਰਕੇ ਮਤਲਬ ਮਿਸ਼ਨ ਸਾਡਾ ਇੱਕੋ ਹੀ ਆ, ਪਰ ਸਾਡੇ ਵਿੱਚ ਜਿਹੜੇ ਸ਼ਰਾਰਤੀ ਲੋਕ ਆ ਜਿਹੜੇ ਆਰ ਐੱਸ ਐੱਸ ਦੇ ਮਤਲਬ ਏਜੰਡੇ ਨੂੰ ਲਾਗੂ ਕਰਨਾ ਚਾਹੁੰਦੇ ਆ, ਉਹ ਲੋਕ ਮਤਲਬ ਜਿਹੜਾ ਇਹ ਗੱਲ ਕਰ ਰਹੇ ਆ ਵੀ ਮਤਲਬ ਸਿੱਖ ਵਰਸਸ ਕਾਮਰੇਡ, ਪਰ ਉਹ ਫੇਲ ਹੋ ਗਿਆ ਜੀ। ਅੱਜ ਸਿੱਖ ਸਾਡੇ ਜਿਹੜੇ ਸਾਡੇ ਸਿੱਖ ਭਰਾ ਆ ਜਾਂ ਕਾਮਰੇਡ ਭਰਾ ਆ, ਕਾਮਰੇਡ ਕਿਹਨੂੰ ਕਹਿੰਦੇ ਆ, ਕਾਮਰੇਡ ਜਿਹੜਾ ਅੰਗਰੇਜ਼ੀ ਦਾ ਲਫ਼ਜ਼ ਆ